ਸਾਹਿਬ, ਹੁਣ ਜਦੋਂ ਕੰਗਣਾ ਦੀ ਕੰਟਰੋਵਰਸੀ ਆਈ ਬੀਤੇ ਟਾਈਮ ਦੇ ਵਿੱਚ, ਬਥੇਰੇ ਲੋਕਾਂ ਨੇ ਕਿਹਾ ਹਿਮਾਚਲ ਨਹੀਂ ਜਾਣਾ, ਇਹਨਾਂ ਨੂੰ ਸਬਕ ਸਿਖਾ ਦਿਓ, ਹੈ ਨਾ, ਉੱਧਰ ਜਾਓ ਕਸ਼ਮੀਰ। ਤਾਂ ਮੈਂ ਇੱਕ ਦੋ ਵੀਡੀਓਜ਼ ਵੀ ਕੀਤੀਆਂ, ਮੈਸੇਜ ਦੇਣ ਦਾ ਵੀ ਯਤਨ ਕੀਤਾ ਕਿ ਹਿਮਾਚਲ 'ਚ ਤਾਂ ਤੁਸੀਂ 5000 ਦੇ ਨਾਲ ਰਾਤ ਲਾ ਕੇ ਮੋਟਰਸਾਈਕਲ ਦੋ ਵੀ ਲਾ ਸਕਦੇ ਬਜਟ 'ਤੇ, ਅਕੋਰਡਿੰਗ ਟੂ ਬਜਟ। ਉੱਥੇ 50,000 ਨਾਲ ਵੀ ਨਹੀਂ ਪਹੁੰਚਦੇ, ਉੱਥੇ ਹੋਰ ਤਰ੍ਹਾਂ ਦੇ ਖਤਰੇ ਨੇ, ਇੱਥੇ ਹੋਰ ਤਰ੍ਹਾਂ ਦੇ ਆ। ਡਿਪੈਂਡ ਤਾਂ ਤੁਹਾਡੇ 'ਤੇ ਵੀ ਕਰਦਾ ਕਿ ਤੁਸੀਂ ਕਿਵੇਂ ਦੇਖਣਾ। ਕਿਸੇ ਇੱਕ ਬੰਦੇ ਦੀ ਆਊਟਰੇਜ ਦੇ ਉੱਤੇ ਤੁਸੀਂ ਆਪਦਾ ਘਰ ਛੱਡ ਦੋਗੇ? ਅਸੀਂ ਆ, ਹਿਮਾਚਲ ਪ੍ਰਦੇਸ਼ ਘਰ ਹੈ ਸਾਡਾ, ਜੰਮੂ ਕਸ਼ਮੀਰ ਸਾਡਾ ਘਰ ਹੈ, ਸਾਰਾ ਹਿੰਦੁਸਤਾਨ ਸਾਡਾ ਹੈ। ਕੋਈ ਇੱਕ ਬੰਦਾ ਕੁਛ ਵੀ ਬੋਲੇਗਾ ਅਤੇ ਅਸੀਂ ਹਿਮਾਚਲ ਪ੍ਰਦੇਸ਼ ਛੱਡ ਦਾਂਗੇ? ਮੈਂ ਤਾਂ ਨਹੀਂ ਇਹ ਗੱਲ ਮੰਨਦੀ। ਇਹੋ ਜਿਹਾ ਤਾਂ ਹੁਣ ਮੇਰੀ ਗੱਲ ਸੁਣੋ, ਆਈ ਮੀਨ ਇਸ ਟੋਪਿਕ ਤੋਂ ਜਿਹੜਾ ਆਪਾਂ ਛੇੜਿਆ ਹੈਗਾ ਉਸ ਤੋਂ ਟੋਟਲੀ ਡਿਫਰੈਂਟ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਚੱਜ ਦਾ ਬੋਲ ਕੌਣ ਰਿਹਾ ਅੱਜ ਕੱਲ੍ਹ? ਕੋਈ ਹੈ ਜਿਹੜਾ ਕੋਈ ਇਹੋ ਜਿਹੀ ਗੱਲ ਕਰ ਰਿਹਾ ਠਰੰਮੇ ਵਾਲੀ, ਜਿਵੇਂ ਆਪਣੇ ਪਹਿਲਾਂ ਬੰਦੇ ਕਰਦੇ ਹੁੰਦੇ ਸੀ ਪੋਲੀਟੀਸ਼ੀਅਨਸ, ਆਪਣੇ ਆਫਿਸਰਸ, ਆਪਣੇ ਜਿਹੜੇ ਮੋਹਤਬਰ ਬੰਦੇ ਹੁੰਦੇ ਸੀ ਸਮਾਜ ਦੇ, ਉਹ ਗੱਲ ਕਰਦੇ ਸੀ, ਗੱਲ 'ਚ ਵਜ਼ਨ ਹੁੰਦਾ ਸੀਗਾ, ਉਹਨਾਂ ਦੀਆਂ ਗੱਲਾਂ ਕੋਟ ਬਣ ਜਾਂਦੀਆਂ ਸੀਗੀਆਂ, ਉਹਨਾਂ ਦੀਆਂ ਗੱਲਾਂ ਕੋਟ ਕੀਤੀਆਂ ਜਾਂਦੀਆਂ ਸੀਗੀਆਂ। ਨਾ ਤਾਂ ਕੋਈ ਉਮਰ ਦਾ ਲਿਹਾਜ਼ ਹੈ ਹੁਣ, ਨਾ ਕੋਈ ਰੁਤਬੇ ਦਾ ਲਿਹਾਜ਼ ਹੈ, ਨਾ ਕੁਆਲੀਫਿਕੇਸ਼ਨ, ਹੈ ਨਾ। ਜਦੋਂ ਬੇਸ਼ਰਮੀ ਸਿਰ ਚੜ੍ਹ ਕੇ ਬੋਲ ਰਹੀ ਹੋਵੇ ਫਿਰ ਕੀ ਕੰਗਣਾ ਅਤੇ ਕੀ ਸੰਗਣਾ, ਹੁਣ ਤਾਂ ਕੁਛ ਵੀ ਨਹੀਂ ਹੈਗਾ, ਠੀਕ ਹੈ ਨਾ। ਹੁਣ ਇਹ ਤਾਂ ਆਈ ਮੀਨ ਇਹ ਤਾਂ ਅੱਛਾ, ਇੱਕ ਹੋਰ ਚੀਜ਼ ਮੈਂ ਨੋਟ ਕੀਤੀ ਹੈ, ਹੁਣ ਪਤਾ ਕੀ ਹੋ ਗਿਆ, ਆਪਣੇ ਇੱਥੇ ਇੰਝ ਹੋ ਗਿਆ ਕਿ ਹਰ ਗੱਲ 'ਚ ਪੋਲੀਟਿਕਸ ਹੈ। ਆਪਾਂ ਪੋਲੀਟਿਕਸ ਪੋਲੀਟਿਕਸ ਖੇਡਣੋਂ ਬੰਦ ਹੀ ਨਹੀਂ ਕਰਦੇ। ਆਈ ਮੀਨ ਜਿਵੇਂ ਆਪਾਂ ਕ੍ਰਿਕਟ ਖੇਡਦੇ ਸੀ ਨਾ, ਵੀ ਹਰ ਘਰ 'ਚ ਕ੍ਰਿਕਟ, ਹਰ ਗਲੀ 'ਚ ਕ੍ਰਿਕਟ, ਇੱਦਾਂ ਹੁਣ ਹਰ ਗਲੀ ਮੁਹੱਲੇ ਘਰ ਆਫਿਸ ਕ੍ਰਿਕਟ, ਠੀਕ ਹੈ। ਹੁਣ ਇਸੇ ਤਰ੍ਹਾਂ ਹੁਣ ਇਹ ਹੋ ਗਈ ਪੋਲੀਟਿਕਸ, ਆਪਾਂ 5 ਸਾਲ ਪੋਲੀਟਿਕਸ ਖੇਡਦੇ ਹਾਂ, ਅਤੇ ਜਿਨ੍ਹਾਂ ਦਾ ਉਹ ਸਬਜੈਕਟ ਹੈ ਉਹਨਾਂ ਨੂੰ ਖੇਡਣ ਦਿਉ, ਤੁਸੀਂ ਆਪਣਾ ਕੰਮ ਕਰੋ। ਹੁਣ ਜਿਹੜੇ ਡਾਕਟਰ ਹੈ ਉਹ ਡਾਕਟਰੀ ਕਰਨ ਦੀ ਬਜਾਏ ਉਹ ਪੋਲੀਟਿਕਸ ਖੇਡ ਰਹੇ ਹੈ, ਮਰੀਜ਼ ਨੂੰ ਕਿੰਨਾ ਨੁਕਸਾਨ ਹੈ। ਟੀਚਰ ਹੈ ਉਹ ਕਾਲਜ 'ਚ ਜਾ ਕੇ ਬਜਾਏ ਬੱਚਿਆਂ ਨੂੰ ਪੜ੍ਹਾਉਣ ਦੇ, ਜੇ ਸਾਡੇ ਵਰਗੇ ਬੰਦੇ ਉੱਥੇ ਜਾ ਕੇ ਪੋਲੀਟਿਕਸ ਹੀ ਡਿਸਕਸ ਕਰਦੇ ਰਹਿਣਗੇ ਸਾਰਾ ਦਿਨ, ਵੀ ਕੌਣ ਆ ਰਿਹਾ ਚੀਫ ਮਿਨਿਸਟਰ ਅਤੇ ਕੌਣ ਜਾ ਰਿਹਾ ਚੀਫ ਮਿਨਿਸਟਰ। ਆਈ ਮੀਨ ਵੀ ਆਰ ਨੋਟ ਸਪੋਜ਼ ਟੂ ਰਨ ਦ ਕੰਟਰੀ, ਅਤੇ ਅਸੀਂ ਤਾਂ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਉੱਥੇ ਬੈਠੇ ਹਾਂ। ਆਪਣੇ ਸਿਲੇਬਸ ਤੱਕ, ਆਪਣੇ ਬੱਚਿਆਂ ਦੀ ਮੋਰਲ ਵੈਲਿਊਜ਼ ਤੱਕ ਤੁਸੀਂ ਮਤਲਬ ਰੱਖੋ, ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਜਿੱਦਣ ਤੁਹਾਡਾ ਲੈਣਾ ਦੇਣਾ ਹੋਊਗਾ ਉੱਦਣ ਜਾਓ, ਉਂਗਲੀ 'ਤੇ ਨਿਸ਼ਾਨ ਲਵਾਓ, ਵੋਟ ਪਾਓ ਅਤੇ ਆਪਣੀ ਮਰਜ਼ੀ ਉੱਥੇ ਕਰਿਓ। ਦਿਮਾਗ 'ਚ ਰੱਖੋ ਗੱਲਾਂ, ਹਰ ਵੇਲੇ ਪੋਲੀਟਿਕਸ ਡਿਸਕਸ ਹੁੰਦੀ ਹੈ, ਤੁਸੀਂ ਦੇਖੋ ਕਿੰਨਾ, ਆਈ ਮੀਨ ਦਿਸ ਇਜ਼ ਅਨਫੋਰਚੁਨੇਟ। ਦੂਸਰੀ ਗੱਲ, ਇਲੈਕਸ਼ਨ ਤਾਂ ਮੁੱਕਦੇ ਹੀ ਨਹੀਂ ਆਪਣੇ ਇੱਥੇ, 5 ਸਾਲ ਸਰਕਾਰਾਂ ਕੰਮ ਥੋੜ੍ਹੀ ਕਰਦੀਆਂ। ਇੱਕ ਤਾਂ ਇਹ ਸਰਕਾਰਾਂ ਨੂੰ ਬਣਾਉਣੇ ਆਉਂਦੇ ਨੇ ਆਹ ਜਿਹੜੇ ਹੁੰਦੇ ਨੇ ਤੁਹਾਡੇ ਜਿਹੜੇ ਪੱਥਰ ਲਾਉਂਦੇ ਨੇ, ਆਹ ਨੀਂਹ ਪੱਥਰ, ਇੱਕ ਤਾਂ ਨੀਂਹ ਪੱਥਰ ਲਾਉਂਦੀਆਂ ਸਰਕਾਰਾਂ, ਅਤੇ ਦੂਸਰਾ ਸਰਕਾਰਾਂ ਕੀ ਕਰਦੀਆਂ ਨੇ, ਬੋਰਡ ਲਾਉਂਦੀਆਂ ਨੇ। ਮੈਨੂੰ ਇੱਕ ਸਮਝ ਨਹੀਂ ਆਉਂਦੀ ਕਿ ਜਿਹੜੇ ਜੱਜਿਸ ਨੇ ਉਹ ਸੂਓ ਮੋਟੋ ਬਹੁਤ ਸਾਰੇ ਕੇਸਿਸ ਚੁੱਕਦੇ ਨੇ, ਇਹ ਸੂਓ ਮੋਟੋ ਇਹਨਾਂ ਦੇ ਬੋਰਡਸ ਦਾ ਖਰਚਾ ਕਿਉਂ ਨਹੀਂ ਪੁੱਛਦੇ? ਆਈ ਮੀਨ ਸਿਵਾਏ ਡਿਸਟਰੈਕਟ ਕਰਨ ਦੇ, ਇਹ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਡਿਸਟਰੈਕਟ ਕਰਨ ਤੋਂ ਸਿਵਾਏ ਇਹਨਾਂ ਬੋਰਡਸ ਦਾ ਕੰਮ ਕੀ ਹੈ? ਕਹਿੰਦੇ ਨਾ ਸਾਡਾ ਕੰਮ ਬੋਲਦਾ, ਕੰਮ ਹੀ ਐਸੇ ਕਰਨ ਕਿ 50 ਸਾਲਾਂ ਬਾਅਦ ਸਾਡੀ ਬੋਲਣਾ ਪਵੇ, ਨਹੀਂ ਸਾਡੀ ਮੋਹਰੀ ਉੱਥੇ ਲੱਗੇ, ਸਾਨੂੰ ਪਤਾ ਹੋਵੇ, ਸਾਨੂੰ ਸੁੱਖ ਮਿਲੇ, ਸਾਨੂੰ ਇੱਥੇ ਪਹੁੰਚੇ। ਤੁਸੀਂ ਸੜਕਾਂ ਦਾ ਹਾਲ ਦੇਖ ਲਓ ਤੁਸੀਂ, ਹਾਂ ਸੜਕਾਂ ਤੋਂ ਮੈਨੂੰ ਇਹ, ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਹਿੰਦੁਸਤਾਨ ਦੀਆਂ ਸੜਕਾਂ ਦਾ ਜੋ ਵਧੀਆ ਹਾਲ ਹੈ, ਜਿਹੜੀਆਂ ਨੈਸ਼ਨਲ ਹਾਈਵੇਜ਼ ਨੇ, ਸਹੁੰ ਚੱਕਣ ਵਾਲੀ ਗੱਲ ਨਹੀਂ। ਸਹੀ ਗੱਲ ਹੈ, ਮੈਂ ਕਹਿੰਦੀ ਹਾਂ ਮਜ਼ਾ ਆ ਜਾਂਦਾ, ਕਿਆ ਗੱਡੀ ਚੱਲਦੀ ਹੈ, ਮਤਲਬ ਕਿ ਗੱਡੀ ਦੀ ਐਵਰੇਜ ਹੀ ਡੂਢੀ ਹੋ ਜਾਂਦੀ ਹੈ। ਸਹੀ ਸਹੀ ਆ, ਇਹ ਗੱਲ ਇਹ ਤਾਂ ਟੋਲ ਦੇਣਾ ਦੁਖਦਾ ਨਹੀਂ ਹੈ ਨਾ, ਕਾਬਲੇ ਤਾਰੀਫ ਹੈ, ਕਾਬਲੇ ਤਾਰੀਫ ਹੈ, ਟੋਲ ਤਾਂ ਪਤਾ ਹੀ ਨਹੀਂ ਲੱਗਦਾ ਟੋਲ ਤੱਕ ਕਿਵੇਂ ਨਿਕਲ ਜਾਂਦਾ। ਦੂਸਰੀ ਗੱਲ ਇਹ ਹੈ, ਹਾਂ ਜਿਹੜੀਆਂ ਇੰਟਰਨਲ ਰੋਡਸ ਹੈ,
ਮੈਂ ਹੋਰ ਸਟੇਟਸ 'ਚ ਜਾ ਕੇ ਦੇਖਿਆ ਇੰਟਰਨਲ ਰੋਡਸ ਵੀ ਬਹੁਤ ਅੱਛੀਆਂ, ਦੋ ਹੀ ਕਿਸਮ ਦੀਆਂ ਸੜਕਾਂ ਸਿੱਧੂ ਸਾਹਿਬ, ਇੱਕ ਤਾਂ ਹੈਗੀ ਜਿਹੜੀ ਬਣ ਰਹੀ ਹੈ ਜੀ, ਬਹੁਤ ਮਾੜੀ ਹੈ ਉਹ ਕਿਉਂਕਿ ਬਣ ਰਹੀ ਹੈ, ਦੂਸਰੀ ਹੈ ਜਿਹੜੀ ਬਣੀ ਹੋਈ ਹੈ ਉਹ ਮਲਾਈ ਹੈ, ਮਤਲਬ ਇਟਸ ਅ ਡਰਾਈਵਿੰਗ ਟ੍ਰੀਟ, ਪਲੈਜ਼ਰ ਹੈ ਇਹਨਾਂ ਸੜਕਾਂ ਦੇ ਉੱਤੇ ਗੱਡੀ ਚਲਾਉਣਾ। ਮੇਰਾ ਬੇਟਾ US ਤੋਂ 3 ਸਾਲ ਬਾਅਦ ਆਇਆ, ਕੋਵਿਡ ਤੋਂ ਬਾਅਦ 4 ਸਾਲ ਬਾਅਦ ਆਇਆ, ਅਤੇ ਮੈਂ ਨਾ ਜਦੋਂ ਉੱਥੇ ਗਈ ਅਤੇ ਮੈਂ ਕਿਹਾ ਤੇਰੀਆਂ ਡਿਟਰੋਇਟ ਦੀਆਂ ਜਿਹੜੀਆਂ ਸੜਕਾਂ ਨੇ ਉੱਥੇ ਬਰਫ਼ ਪੈਂਦੀ ਹੈ ਨਾ, ਤਾਂ ਸੜਕਾਂ ਉੱਥੇ ਫਟ ਜਾਂਦੀਆਂ, ਉਹ ਮਤਲਬ ਕ੍ਰੈਕਸ ਆ ਜਾਂਦੇ ਸੜਕਾਂ 'ਚ। ਮੈਂ ਕਿਹਾ ਜਿਹੋ ਜਿਹੀਆਂ ਇਹ ਸੜਕਾਂ ਨੇ ਨਾ, ਸਾਡੀਆਂ ਸੜਕਾਂ ਇਹਦੇ ਨਾਲੋਂ ਮੱਚ ਬੈਟਰ ਹੈ, ਮੰਮਾ ਜਾਣ ਦਿਆ ਕਰੋ, ਮਤਲਬ ਹੀ ਯੂਜ਼ ਟੂ ਸੇ ਲਾਈਕ ਦਿਸ, ਮੈਂ ਵੀ ਤਾਂ ਹਿੰਦੁਸਤਾਨ 'ਚੋਂ ਹੀ ਆਇਆ, ਤੁਸੀਂ ਜਾਣ ਦਿਆ ਕਰੋ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ, ਹੁਣ ਹੋ ਕੇ ਗਿਆ ਉਹ ਪਿਛਲੇ ਤੋਂ ਪਿਛਲੇ ਮਹੀਨੇ, ਕਹਿੰਦਾ ਮੰਮੀ ਕਿਆ ਹਾਈਵੇਜ਼ ਹੈ, ਮਤਲਬ ਗੱਡੀ ਉੱਡਦੀ ਹੋਈ ਆਈ ਹੈ। ਡਾਕਟਰ ਸਾਹਿਬ ਇਹੀ ਗੱਲ, ਮੇਰੇ ਕੋਈ ਮਿੱਤਰ, ਮੈਂ ਇੱਥੋਂ ਲੰਘਿਆ ਤਲਵੰਡੀ ਫਰੀਦਕੋਟ ਦੇ ਨੇੜੇ ਸੀ, ਫਿਰ ਇਹਨਾਂ ਉਹਨਾਂ ਨੂੰ ਫੋਨ 'ਤੇ ਕਾਲ ਹੋਈ, ਮੇਰਾ ਸਪੀਕਰ 'ਤੇ ਫੋਨ ਹੁੰਦਾ ਮੋਸਟਲੀ, ਮੈਂ ਗੱਲ ਕਰਦਾ ਜਾ ਰਿਹਾ ਹਾਂ, ਉਹ ਪਹਿਲਾਂ ਮੋਸਟਲੀ ਮੇਰੇ ਨਾਲ ਕਰਦੇ ਕਿ ਸਾਡੇ ਮੁਲਕ 'ਚ ਹੋਰਨ ਨਹੀਂ ਵੱਜਦਾ ਜਾਂ ਕੁਛ ਹੋਰ ਹੈ, ਮੈਂ ਕਹਿੰਦਾ ਜਾਣਾ ਹੀ ਬਾਜ਼ਾਰ ਦੇ ਵਿੱਚ ਹੋਰਨ ਕਿਵੇਂ ਵੱਜ, ਹਾਈਵੇ 'ਤੇ ਜਾਣਾ ਨਾ, ਉੱਥੇ ਨਹੀਂ ਲੋੜ। ਉਹ ਨਿਊਯਾਰਕ ਦੇ ਵਿੱਚ ਆਪਾਂ ਦੇਖੀ ਹਾਰਨ ਵੱਜਦੇ ਆ, ਦਿੱਲੀ ਵਰਗਾ ਮਾਹੌਲ ਆ ਸ਼ਹਿਰ ਦੇ ਵਿੱਚ, ਡਾਊਨਟਾਊਨ 'ਚੋਂ ਨਿਕਲਦੇ, ਬਟ ਜਦੋਂ ਉਹ ਮੈਂ ਕਰਦੇ ਕਰਾਉਂਦੇ ਨੇ ਅੱਗੇ ਜਾ ਕੇ ਟੋਲ ਆਇਆ ਜਿਹੜਾ ਜੀ ਹਰੀ ਕੇ ਪੱਤਣ ਲੰਘ ਕੇ, ਮੈਂ ਉੱਥੇ ਜਦੋਂ ਟੋਲ ਕਟਾਉਣ ਲੱਗਿਆ ਉਦੋਂ ਨਹੀਂ ਲੱਗਿਆ ਹੁੰਦਾ ਸੀ ਸਟਿੱਕਰ ਜਿਹਾ, ਅਤੇ ਮੈਂ ਉਦੋਂ ਉਹਨੂੰ ਦੱਸਿਆ ਮੈਂ ਗੱਡੀ 'ਚ ਹਾਂ ਅਤੇ ਤੇਰੇ ਨਾਲ ਗੱਲ ਕਰਦਾ ਕਰਦਾ ਲਗਭਗ 80-85 ਕਿਲੋਮੀਟਰ ਨਿਕਲਿਆ, ਹਾਰਨ ਵੀ ਨਹੀਂ ਮਾਰਨ ਦੀ ਲੋੜ ਪਈ, ਮੈਂ ਓਵਰ ਸਪੀਡ ਵੀ ਨਹੀਂ ਆ, ਸਭ ਕੁਛ ਠੀਕ ਹੈ, ਚੰਗੀਆਂ ਗੱਲਾਂ ਨੇ ਤਾਂ ਉਹ ਫਿਰ ਐਪਰੀਸ਼ੀਏਟ ਕਰ। ਬਹੁਤ ਅੱਛੀਆਂ ਗੱਲਾਂ ਨੇ। ਮੈਂ ਇਸ ਵਾਰੀ ਛੱਤੀਸਗੜ੍ਹ ਜਾ ਕੇ ਆਈ, ਮੈਂ ਅਤੇ ਡਾਕਟਰ ਸਾਹਿਬ ਜੀ, ਅਤੇ ਛੱਤੀਸਗੜ੍ਹ ਅਸੀਂ ਗਏ ਅਤੇ ਉੱਥੇ 40 ਗਾਓਂ ਕਰਕੇ ਇੱਕ ਜਗ੍ਹਾ ਆਉਂਦੀ ਹੈ, ਅਤੇ ਅਸੀਂ ਐਕਚੁਲੀ ਗਏ ਸੀ ਇੱਧਰੋਂ ਹੁੰਦੇ ਹੋਏ ਜਿਹੜਾ ਹੈਗਾ ਆਪਣਾ ਜਿੱਥੇ ਰਾਣੀ ਪਦਮਨੀ ਨੇ ਜੌਹਰ ਕੀਤਾ ਸੀਗਾ, ਸਭ ਤੋਂ ਪਹਿਲਾਂ ਚਿਤੌੜਗੜ੍ਹ ਤੋਂ ਬਾਅਦ ਅਸੀਂ ਇੱਧਰੋਂ ਸ਼ਿਰੜੀ ਵਾਲੀ ਸਾਈਡ ਤੋਂ ਹੁੰਦੇ ਹੋਏ ਯੇਓਲਾ ਤੋਂ ਸਾੜੀਆਂ ਸੂੜੀਆਂ ਖਰੀਦਦੇ ਹੋਏ, ਫਿਰ ਨਾਗਪੁਰ ਜਾ ਕੇ ਅਸੀਂ ਉੱਥੇ ਉਹ ਦੇਖੀ, ਉਹ ਜਿਹੜੀ ਸਾਵਨੇਰ ਦੀਆਂ ਖਾਣਾਂ ਹੈਗੀਆਂ ਕੋਲੇ ਦੀਆਂ, ਉਹ ਦੇਖੀਆਂ, ਅਤੇ ਕੋਲੇ ਦੀਆਂ ਖਾਣਾਂ ਦੇਖ ਕੇ ਫਿਰ ਅਸੀਂ ਭਿਲਾਈ ਦਾ ਕਾਰਖਾਨਾ ਦੇਖਿਆ, ਅਤੇ ਭਿਲਾਈ ਦਾ ਕਾਰਖਾਨਾ ਦੇਖ ਕੇ ਅਤੇ ਅਸੀਂ ਵਾਪਸ ਸਾਡਾ ਇਹ ਰੂਟ ਬਣ ਗਿਆ, ਅਤੇ ਉੱਥੇ 40 ਗਾਓਂ 'ਚ ਸਾਨੂੰ ਇੱਕ ਕਪਲ ਮਿਲਿਆ, ਟੀਚਰ ਸੀਗਾ ਉਹ ਜੀ, ਆਪ ਜਿਹੜਾ ਮਿਸਟਰ ਸੀਗਾ, ਅਤੇ ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਜੀ ਵੀ ਸੜਕਾਂ ਬਹੁਤ ਕਮਾਲ ਦੀਆਂ, ਤੁਹਾਡੇ ਗਡਕਰੀ ਸਾਹਿਬ ਦਾ ਕੀ ਹਾਲ ਹੈ, ਅਤੇ ਵੀ ਇੱਥੇ ਜੇ ਤੁਸੀਂ ਜਾਣਗੇ ਕਿ ਨਹੀਂ, ਉਦੋਂ ਇਲੈਕਸ਼ਨ ਡਿਊ ਸੀਗੇ ਆਪਣੇ MP ਵਾਲੇ, ਅਤੇ ਮੈਂ ਕਿਹਾ ਜਿੱਤ ਜਾਣਗੇ, ਉਹ ਤਾਂ ਕਹਿੰਦਾ ਅਗਰ ਨਹੀਂ ਵੀ ਖੜੇ ਹੋਗੇ ਤਾਂ ਵੀ ਜਿੱਤ ਜਾਏਂਗੇ, ਕਹਿੰਦਾ ਸਹੀ ਹੈ, ਮੇਰੀ ਗੱਲ ਸਮਝ ਗਿਆ, ਗਡਕਰੀ ਹੋ ਰਹਿੰਦਾ ਹੈ ਤਾਂ ਕਮਾਲ ਹੈ, ਨਹੀਂ ਮਤਲਬ ਇਹ ਮੈਂ ਤੁਹਾਨੂੰ ਗੱਲ ਕਰ ਰਹੀ ਹਾਂ, ਮਤਲਬ ਨੋਟ ਦੈਟ ਕਿ ਮੈਂ ਉਸ ਪਾਰਟੀ ਨਾਲ ਕੋਈ ਮੇਰਾ ਕੋਈ ਐਫੀਲੀਏਸ਼ਨ ਹੈ, ਮੈਂ ਇਹ ਨਹੀਂ ਕਹਿੰਦੀ, ਇੱਕ ਪਰਟੀਕੁਲਰ ਬੰਦੇ ਬਾਰੇ ਮੈਂ ਗੱਲ ਕਰ ਰਹੀ ਹਾਂ ਕਿ ਉਹਦਾ ਕੰਮ ਬੋਲਦਾ, ਚਾਹੇ ਜਿੱਦਾਂ ਵੀ ਬੋਲਦਾ, ਠੀਕ ਹੈ ਨਾ, ਅਤੇ ਮਜ਼ਾ ਆ ਗਿਆ, ਅਤੇ ਡਰਾਈਵਿੰਗ ਕਰਕੇ ਮਜ਼ਾ ਆ ਜਾਂਦਾ, ਅਤੇ ਹੋਰ ਸਭ ਕੁਛ, ਈਵਨ ਲੇਹ ਲੱਦਾਖ ਦੇ ਵਿੱਚ ਵੀ ਕੁਛ ਤਾਂ ਸੜਕਾਂ ਜਿਹੜੀਆਂ BRO ਨੇ ਬਣਾਈਆਂ, ਕੁਛ ਜਿਹੜੀਆਂ ਟਨਲਸ ਬਣਾ ਰਹੀ ਹੈ ਨਹਾਈ ਆਪਣੀਆਂ, ਜਿਹੜੀ ਅਟਲ ਟਨਲ ਬਣੀ ਹੈ, ਅਤੇ ਹੁਣ ਉਹਨਾਂ ਨੇ ਜਿਹੜੀਆਂ ਗਾਟਾ ਲੂਪਸ ਨੇ, ਗਾਟਾ ਲੂਪਸ ਬਹੁਤ ਹੀ ਖਤਰਨਾਕ ਏਰੀਆ, ਜਦੋਂ ਆਪਾਂ ਜਾਂਦੇ ਹਾਂ ਨਾ ਮਨਾਲੀ ਤੋਂ ਲੇਹ ਜਾਂਦੇ ਹਾਂ ਤਾਂ ਰਸਤੇ 'ਚ ਬਾਰਾਲਾਚਾ ਅਟਲ ਟਨਲ ਲੰਘ ਕੇ ਦਾਰਚਾ ਲੰਘ ਕੇ ਫਿਰ ਉਸ ਤੋਂ ਬਾਅਦ ਨਾ ਬਾਰਾਲਾਚਾ ਪਾਸ ਤੋਂ ਪਹਿਲਾਂ ਗਾਟਾ ਲੂਪਸ ਆਉਂਦੀ ਹੈ ਇੱਕ ਜਗ੍ਹਾ, ਉਹਨਾਂ ਲੂਪਸ ਬਣੇ ਹੋਏ ਨੇ, ਇੱਦਾਂ 12 ਲੂਪਸ ਨੇ ਉਹ, ਓ ਮਾਈ ਗੁੱਡਨੈਸ, ਉੱਥੇ ਮਤਲਬ ਕਿ ਬਾਹਰ ਨਿਕਲਿਆ ਉਹਦਾ ਦਿਲ, ਹੱਥ 'ਚ ਫੜ ਲਓ ਭਾਵੇਂ, ਅਤੇ ਉਹ ਉਹਦੇ ਥੱਲੋਂ ਟਨਲ ਕੱਢਣ ਲੱਗੇ ਨੇ ਹੁਣ ਜ਼ਾਂਕਸਾਰ ਦੇ ਵਿੱਚੋਂ, ਸਿੱਧੀ ਉਹ ਟਨਲ 14 ਕਿਲੋਮੀਟਰ ਦੀ ਲੇਹ ਜਾ ਕੇ ਸੁੱਟੇਗੀ ਤੁਹਾਨੂੰ, ਉਹ ਰਸਤਾ ਜਿਹੜਾ ਹੈਗਾ ਉਹ 15 ਮਿੰਟ ਦਾ ਰਹਿ ਜਾਏਗਾ ਰਸਤਾ। ਸੋ ਬਹੁਤ ਕੰਮ ਹੋ ਰਿਹਾ, ਬਹੁਤ ਕੰਮ ਹੋ ਰਿਹਾ, ਔਰ ਐਕਚੁਲੀ ਜਦੋਂ ਮੈਂ ਇਹੋ ਜਿਹਾ ਕੰਮ ਹੁੰਦਾ ਦੇਖਦੀ ਹਾਂ ਫਿਰ ਮੈਨੂੰ ਲੱਗਦਾ ਕਿ ਜਿਹੜਾ ਮੈਂ ਟੋਲ ਦੇ ਕੇ ਆਈ ਹਾਂ ਦੈਟ ਇਜ਼ ਵਰਥ, ਲੇਕਿਨ ਜਿਹੜੀਆਂ ਆਪਣੀਆਂ ਸਟੇਟ ਗੌਰਮੈਂਟਸ ਹੈ ਉਹ ਵੀ ਜੇ ਇੱਦਾਂ ਹੀ ਆਪਣੀਆਂ, ਪੰਜਾਬ ਦੀਆਂ ਸੜਕਾਂ ਬਹੁਤ ਵਧੀਆ ਸੀਗੀਆਂ ਐਜ਼ ਕੰਪੇਅਰ ਟੂ ਹਰਿਆਣਾ, ਜਦ ਤੁਸੀਂ ਹਰਿਆਣੇ 'ਚ ਐਂਟਰ ਕਰਦੇ ਸੀ ਆਪਾਂ ਪਟਿਆਲੇ ਤੋਂ ਜਾਓ ਨਾ
ਚੀਕੇ ਵਾਲੀ ਸਾਈਡ ਤੇ ਹਰਿਆਣੇ ਚ ਐਂਟਰ ਕਰੋ, ਗੋਡੇ ਗੋਡੇ ਬਹੁਤ ਵੱਡੇ ਟੋਏ ਆ ਜਾਂਦੇ, ਬਹੁਤ ਮਾੜਾ ਹਾਲ ਹੈ। ਉਹ ਤੁਹਾਨੂੰ ਇੱਕਦਮ ਪਤਾ ਲੱਗ ਜਾਂਦਾ ਕਿ ਤੁਸੀਂ ਪੰਜਾਬ ਚੋਂ ਹਰਿਆਣੇ ਚ ਵੜੇ, ਮਤਲਬ ਆਈ ਮੀਨ ਇਹ ਪਤਾ ਲੱਗ ਜਾਂਦਾ ਕਿਹੜੀ ਸਟੇਟ ਕਿੰਨਾ ਕੰਮ ਕਰ ਰਹੀ ਹੈ, ਹੈ ਨਾ। ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਥੈਂਕ ਯੂ ਸੋ ਮੱਚ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਮੇਰੀਆਂ ਗੱਲਾਂ ਨੂੰ ਸੁਣਨ ਦਾ, ਅਤੇ ਉਮੀਦ ਹੈ ਕਿ ਮੈਂ ਤੁਹਾਨੂੰ ਬਹੁਤ ਜ਼ਿਆਦਾ ਬੋਰ ਨਹੀਂ ਕੀਤਾ ਹੋਣਾ। ਬਹੁਤ ਬਹੁਤ ਸ਼ੁਕਰੀਆ, ਫਿਰ ਮਿਲਾਂਗੇ, ਥੈਂਕ ਯੂ, ਸਤਿ ਸ਼੍ਰੀ ਅਕਾਲ।